आओ वेखिए रोशनियां दा त्यौहार कस्बा माहिलपुर विच। इलाके भर के लोगों ने इस त्यौहार का मठियाइयां पटाके फुलां दे गुलदस्ते गिफ्ट भांडे इलैक्ट्रॉनिक का समान अते कपड़े आदि खरीद के भरपूर आनंद माणिया। इस दे नाल नाल स्थानक पुलिस ने भी अचेचे तौर पर ट्रैफिक नूं निर्विघन चलाई रखिया। कुछ दुकानदारां ने 31 अते 1 दियां लोगों वालों दो दिवालियां मनाने बाजारू रौनक घट होने का कारण भी दसिया। आओ देखिए कस्बा माहिलपुर की दिवाली। माहिलपुर तो सफरी की रिपोर्ट। हाँ जी, सत श्री अकाल जी। बड़ी दुकान जी है फुलों नाल महका रही है जी। अज त्यौहार दिवाली त्यौहार तो की कहना चाहोंगे? बस दिवाली त्यौहार तो की दिवाली का नज़ारा नहीं है। अच्छा जी, काफ़ी घट आ, अभी खलारा ज़्यादा पाया हुआ। कोई इदा भी हो सकता देखा जो सवेरा सवेरा है जो दोपहर तो बाद कोई रश ज़्यादा पै जाए? हो सकता। की तो कहने का मतलब है कि दिवाली जिदा पिछले समय देगी कि ऐतकी दिवाली नहीं दिखाई दे रही है? वो नहीं देख रही। यदा कारण की है जी? यदा कुछ कारण लभ नहीं रहा। इदा लगता जिदा लोगों को ना पैसे है खर्चते नहीं। रिस्पोंस दे रहे हैं इस लॉटरी? बहुत ज़्यादा दे रहे हैं इस वेले, इस वे पूरी तेजी है जी। मतलब कहने का भाव है कि मतलब लॉटरी जी काफ़ी सेल कर रहे हो? बहुत सेल हो रही है इस वेले। की मतलब अगर मिलते होंगे कि अज कुछ ज़्यादा बस लोग दिलचस्पी बहुत ला रहे हैं, नाम बहुत बड़े बड़े अड़की है सरकार। जो आप महाराणा प्रताप जी की फौज कहते हैं, इन्हों का भी काफ़ी ज़्यादा रिस्पोंस मिल रहा है। गरीबों की हेल्प हो जूगी। अच्छा, जो तुम्हें लॉटरी निकलेगी की करोगे ला के घर पवा लवा? ਤੁਸੀਂ ਆਪਣਾ ਘਰ ਰਹਿਣਾ ਚਾਹੁੰਦੇ ਹੋ? ਮਤਲਬ ਚਾਹੁੰਦੇ ਹੋ ਕਿ ਲਾਟਰੀ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਘਰ ਨਿਕਲਿਆ ਤਾਂ ਪੈਸੇ ਨਿਕਲਿਆ? ਭਾਜੀ ਕਿੱਦਾਂ ਅੱਜ ਦੀਵਾਲੀ ਹੈਗੀ, ਕਿੱਦਾਂ ਲੱਗ ਰਿਹਾ? ਬਹੁਤ ਵਧੀਆ ਲੱਗ ਰਿਹਾ ਭਾਜੀ। ਅਤੇ ਮਤਲਬ ਗਾਹਕ ਸੋਹਣਾ ਆ ਰਿਹਾ ਅੱਜ? ਬਿਲਕੁਲ ਜੀ, ਬਹੁਤ ਵਧੀਆ ਆ ਰਿਹਾ ਜੀ। ਚਲੋ, ਅਤੇ ਬਾਕੀ ਸ਼ਾਮ ਤੱਕ ਦੇਖੋ ਕੀ ਬਣਦਾ। ओके सर, थैंक यू। हाँ जी भाजी, सत श्रीकाल। सत श्रीकाल जी भाजी। अज दिवाली तो शुभ त्यौहार के उ आम लोगों को की कहना चाहते हो? साडी खादी है दिवाली, दीवे लाने वाली है नी, साडी खादी है दिवाली। एदा की कारण है जी? मतलब की तुहाडे मन दे उपर कोई इदां दी चोट है? ਭਾਜੀ ਨਹੀਂ, ਚੋਟ ਦੀ ਗੱਲ ਨਹੀਂ ਹੈਗੀ ਭਾਜੀ। ਅੱਡਾ ਦੇਖੋ, ਸਾਨੂੰ ਮਸਾਰ ਰੁਪਈਓ ਕੰਮੇ ਹੈ ਨਹੀਂ ਭਾਜੀ। ਮੈਨੂੰ ਤਾਂ ਰਸ਼ ਬਹੁਤ ਲੱਗਦਾ ਭਾਜੀ, ਰਸ਼ਾ ਹੀ ਆ ਬਸ ਗਾਹਕਾਂ ਗ੍ਰਾਂਤ ਕੋਲ। ਇਹਦਾ ਕੀ ਕਾਰਨ ਹੈ ਕਿ ਲੋਕਾਂ ਕੋਲ ਪੈਸੇ ਹੈਗੇ ਆ ਕੱਢਣੇ ਨਹੀਂ ਚਾਹੁੰਦੇ? ਭਾਜੀ ਪੈਸੇ ਹੀ ਹੈ ਨਹੀਂ ਲੋਕਾਂ ਕੋਲ। ਮਤਲਬ ਪੈਸੇ ਨਾ ਹੋਣ ਕਰਕੇ ਤੁਹਾਨੂੰ ਲੱਗਦਾ ਹੈਗਾ ਕਿ ਦਿਵਾਲੀ ਅੱਜ ਕਾਫੀ? ਦੇਖੋ ਭਾਜੀ, ਉੱਤੇ ਪਿਆ ਗਾਹਕ ਹੈ ਨਹੀਂ ਕੋਈ। ਅੱਛਾ ਜੀ, ਇਸ ਕਰਕੇ ਜਿਹੜਾ ਹੈਗਾ ਤੁਸੀਂ ਮਤਲਬ ਕਹਿੰਦੇ ਕਾਹਦੀ ਹੈ ਦਿਵਾਲੀ, ਮਤਲਬ ਦੀਵੇ ਲਾਉਣ ਵਾਲੀ? ਭਾਜੀ ਤੁਸੀਂ ਇਹਦੇ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ? ਦਿਵਾਲੀ ਦਾ ਜੀ? ਜੀ, ਦਿਵਾਲੀ ਬਹੁਤ ਹੈ ਜੀ ਸਾਡਾ, ਇਹੋ ਜਿਹੜਾ ਸਾਲਾਨਾ ਪੁਰਸ਼ਾਂ ਦਾ ਬੜਾ ਪੁਰਾਣਾ ਤਿਉਹਾਰ ਆ ਅਤੇ ਵਧੀਆ ਢੰਗ ਨਾਲ ਮਨਾਈ ਜਾਂਦੇ ਆ ਲੋਕ। ਜਿਹਦੇ ਕੋਲ ਪੈਸੇ ਹੈਗੇ ਖਰਚ ਲੈਂਦਾ, ਜਿਹਦੇ ਕੋਲ ਨਹੀਂ ਹੈਗੇ ਨਹੀਂ ਖਰਚ। ਭਾਜੀ, ਅੱਜ ਦੇ ਸ਼ੁਭ ਦਿਹਾੜੇ ਦੇ ਤੁਸੀਂ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕੀ ਸੰਦੇਸ਼? ਆਮ ਲੋਕਾਂ ਨੂੰ ਕਹਿਣਾ ਜੀ, ਮੇਲ ਮਿਲਾਪ ਨਾਲ ਰਹੋ, ਪ੍ਰੇਮ ਭਾਵਨਾ ਨਾਲ ਰਹੋ, ਇਹ ਗੁਰੂਆਂ ਦੇ ਜਿਹੜੇ ਦਿਨ ਆ ਪਿਆਰ ਮੁਹੱਬਤ ਨਾਲ ਮਨਾਓ ਜੀ। ਭਾਜੀ ਕਿੱਦਾਂ ਅੱਜ ਦਿਵਾਲੀ ਹੈਗੀ, ਕਿੱਦਾਂ ਲੱਗ ਰਿਹਾ? ਬਹੁਤ ਵਧੀਆ ਲੱਗ ਰਿਹਾ ਭਾਜੀ। ਅਤੇ ਮਤਲਬ ਗਾਹਕ ਸੋਹਣਾ ਆ ਰਿਹਾ ਅੱਜ? ਚਲੋ, ਅਤੇ ਬਾਕੀ ਸ਼ਾਮ ਤੱਕ ਦੇਖੋ ਕੀ ਬਣਦਾ। ਓਕੇ ਸਰ, ਥੈਂਕ ਯੂ। हेलो। हाँ जी, सत श्री अकाल भाई। सत श्री अकाल जी भाजी। दिवाली का त्यौहार है हाँ जी, कितना चल रहा है अच्छा?
ठंडा चल रहा जी। ठंडा क्यों चल रहा, की कारण है? लोगों को पैसे है नहीं जी, पैसे की बड़ी प्रॉब्लम। अच्छा, कोई होर कारण? कोई समान बहुत महंगा है कि लोग महंगा समान देख के खरीदो फरोख्त नहीं कर रहे? बहुत घट जी, पर मैंने तो लगता है कि रश काफ़ी है। तुम्हें पता होना पिछले साल रश घट सका इस समय तक कि ज़्यादा है, की कहना चाहोगे तुम? नहीं, पिछले साल नाल घट है जी, बहुत ज़्यादा घट है। हाँ जी, कोई होर मेन कारण है? मेन कारण यही है जी, एक तो जोड़े बच्चे ने पटाके चलाने जी सारे बाहर चले गए जी। अच्छा जी। हाँ जी, साढ़े वर्ग रह गए सियाने, कोई इदा की गल तो नहीं है? लोगों को पैसे बड़े घट ने? पैसे भी घट है जी लोगों को जी, कोई इदा की गल नहीं, पैसे है खर्चना नहीं चाहते इदा भी कह सकते। ओके सर, थैंक। हाँ जी, सत श्री अकाल भाजी। सत श्री अकाल जी। भाजी, दिवाली के शुभ त्यौहार से अज की कहना चाहोगे तुम? सर, इदा भी दिवाली का शुभ त्यौहार, पहला सारे शुभ कामनावां, कोई त्यौहार खुशियां होता हर किसी वास्ते जी, साल जी एक त्यौहार आता, दिवाली एक यहोजा त्यौहार है, सारा साझा त्यौहार होता जी। ठीक है जी, बट मार्केट हिसाब ना, मार्केट ठीक चल रही है, मार्केट ठंडी चल रही है कि ठीक चल रही है? ठंडी चल रही, क्यों लास्ट दिनों आ गया फेस्टिवल सारे एक महीने के आ गए। अच्छा, एक तरह कारण यह हैगा कि मार्केट ठंडी इस करके हैगी है कि सारे फंक्शन एक महीने जाए, और कोई कारण लोगों को पैसा घट बद जा कुछ है? नहीं, पैसा भी वैसे तो फर्क है, चेंज है टाइम के हिसाब से चेंज हो जाता सर। की तुम महसूस कर रहे हो पिछले साल की तरह इस साल जी दिवाली हैगी कि लग रही है? सर, यह भी रोड पर बस रश ही है जी, गाकी गाकी ठीक है चल रहा काम, पर हूँ टाइम के हिसाब से चेंज होता है सर। तुम अज के शुभ दिन के उत्ते आम लोगों को कहना चाहते हो? आम लोगों सर, साझा सर्व साझा त्यौहार है जी, हर किसी को अपनी खुशी मनाने का हक है जी, अपने तरीके मनावे और हर वधिया तरीके दिवाली हर किसी को शुभकामनावां, क्यों हर किसी ने त्यौहार लाया हुंदा, किसी ने दीवे लाया, किसी ने अपना पटाके लाए, हर बंदे दे आपो अपना फेस्टिवल है, हर किसी मिठाई है, हर साझा साझा त्यौहार है सर। ओके सर, थैंक यू। ਭਾਈ ਸਤਿ ਸ਼੍ਰੀ ਅਕਾਲ। ਅੱਜ ਦੇ ਸ਼ੁਭ ਦਿਹਾੜੇ ਤੇ ਕੀ ਕਹਿਣਾ ਚਾਹੋਗੇ ਆਪਾਂ? ਦੀਵਾਲੀ ਦੀ ਪਹਿਲਾਂ ਤਾਂ ਮੈਂ ਕਹਿਣਾ ਚਾਹਾਂਗਾ, ਦੀਵਾਲੀ ਦੀ ਸਾਡੇ ਸਾਰੇ ਵਿਅਰ ਨੂੰ ਅਤੇ ਸਾਡੇ ਸਾਰੇ ਕਸਟਮਰ ਨੂੰ ਅਤੇ ਤੁਹਾਡੇ ਸਾਰੇ ਵਿਅਰ ਨੂੰ ਲੱਖ ਲੱਖ ਵਧਾਈ ਜੀ। ਸਾਰਿਆਂ ਦੀ ਦੀਵਾਲੀ ਬਹੁਤ ਹੀ ਵਧੀਆ ਲੰਘੇ, ਖੁਸ਼ੀਆਂ ਦਾ ਤਿਉਹਾਰ ਹੈ, ਸਾਰਿਆਂ ਦੀ ਤਿਆਰੀ ਤਿਉਹਾਰ ਖੁਸ਼ੀਆਂ ਵਿੱਚ ਲੰਘੇ ਜੀ। ਕੀ ਕਹਿਣਾ ਚਾਹਾਂਗੇ ਕਿ ਅੱਜ ਦੇ ਸ਼ੁਭ ਤਿਉਹਾਰ ਦੇ ਉੱਤੇ ਆਪਣੀ ਸੇਲ ਕਿੱਦਾਂ, ਕੁਛ ਗਾਹਕ ਨਿਕਲਿਆ ਕਿ ਨਹੀਂ? ਨਹੀਂ, ਗਾਹਕ ਠੀਕ ਹੈ ਜੀ, ਗਾਹਕ ਨੇ ਪੂਰਾ ਸਹਿਯੋਗ ਦਿੱਤਾ, ਅਸੀਂ ਵੀ ਗਾਹਕਾਂ ਲਈ ਬਹੁਤ ਵੱਡੀਆਂ ਵੱਡੀਆਂ ਔਫਰਾਂ ਲਾਈਆਂ ਅਤੇ ਗਾਹਕਾਂ ਨੇ ਵੀ ਪੂਰਾ ਸਹਿਯੋਗ ਦਿੱਤਾ, ਵੱਧ ਚੜ੍ਹ ਕੇ ਗਾਹਕਾਂ ਨੇ ਵੀ ਸਾਡਾ ਸਹਿਯੋਗ ਦਿੱਤਾ ਅਤੇ ਪੂਰਾ ਪੂਰਾ ਸਾਨੂੰ ਕੰਪਰੋਮਾਈਜ਼ ਕੀਤਾ, ਗਾਹਕਾਂ ਨੇ ਵੀ ਵਧੀਆ ਚੀਜ਼। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਜਿਹੜੀ ਦੀਵਾਲੀ ਹੈਗੀ ਹੈ ਚੰਗੀ ਹੈ ਕਿ ਮਾੜੀ ਹੈ ਜਾਂ ਪਿਛਲੇ ਸਾਲ ਵਰਗੀ ਹੈ? ਨਹੀਂ, ਪਿਛਲੇ ਸਾਲ ਵਾਂਗੂ ਹੀ ਹੈ, ਦੀਵਾਲੀ ਵਧੀਆ ਹੀ ਹੈ, ਅਸੀਂ ਇਹ ਨਹੀਂ ਕਹਿ ਸਕਦੇ ਵੀ ਦੀਵਾਲੀ ਦਾ ਰੌਣਕ ਘੱਟ ਹੈ, ਦੀਵਾਲੀ ਵਧੀਆ, ਦੋ ਦਿਨ ਦਾ ਅਸ਼ਮੰਜਲ ਜ਼ਰੂਰ ਹੈ ਗਾਹਕ ਨੂੰ ਵੀ ਅੱਜ ਹੈ ਕਿ ਕੱਲ੍ਹ ਹੈ, ਪਰ ਫਿਰ ਵੀ ਦੁਕਾਨਦਾਰਾਂ ਨੇ ਤਾਂ ਵਧੀਆ ਦੋ ਦਿਨ ਦੀਵਾਲੀ। ਜਿਹੜਾ ਲੋਕਾਂ ਦੇ ਵਿੱਚ ਕਨਫਿਊਜ਼ ਚੱਲ ਰਿਹਾ ਇਹ ਕਿ ਮਤਲਬ ਦੀਵਾਲੀ ਅੱਜ ਹੈ ਕਿ ਕੱਲ੍ਹ ਹੈ, ਉਹਦੇ ਬਾਰੇ ਤੁਹਾਡਾ ਨੁਕਸਾਨ ਜਾਂ ਫਾਇਦਾ ਕੀ ਹੈ ਜੀ? ਦੇਖੋ, ਉਹਦੇ ਬਾਰੇ ਦੁਕਾਨਦਾਰ ਦਾ ਤਾਂ ਫਾਇਦਾ ਹੀ ਹੈ, ਦੋ ਦਿਨ ਦੇ ਕਨਫਿਊਜ਼ ਹੈ, ਦੋ ਦਿਨ ਦੀ ਗਾਹਕ ਦੀ ਸੇਲ ਹੋ ਜਾਣੀ ਹੈ, ਦੋ ਦਿਨ ਗਾਹਕ ਹੋਏਗਾ, ਪਰ ਉੱਦਾਂ ਵੈਸੇ ਇੱਕ ਦਿਨ ਹੋਣੀ ਚਾਹੀਦੀ ਹੈ, ਸਾਰਿਆਂ ਦਾ ਸਾਂਝਾ ਦਿਨ ਇੱਕ ਹੋਣਾ ਚਾਹੀਦਾ ਵੀ ਦੀਵਾਲੀ ਇੱਕ ਦਿਨ ਮਨਾਈ ਜਾਵੇ। ਇਸ ਸ਼ੁਭ ਤਿਉਹਾਰ 'ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹਾਂਗੇ? ਮੈਂ ਇਹ ਸੰਦੇਸ਼ ਦੇਣਾ ਚਾਹਾਂਗਾ ਆਪਣੀ ਦੁਕਾਨ ਵੱਲੋਂ, ਜੰਮੂ ਕਸ਼ਮੀਰ ਇੰਪੋਰੀਅਮ ਵੱਲੋਂ ਵੀ, ਇਹ ਖੁਸ਼ੀਆਂ ਦਾ ਤਿਉਹਾਰ ਹੈ, ਸਾਰੇ ਮਿਲ ਕੇ ਖੁਸ਼ੀਆਂ ਨਾਲ ਹੀ ਇਹਨੂੰ ਵੰਡਾਉਣ, ਖੁਸ਼ੀਆਂ ਨਾਲ ਹੀ ਇਹਨੂੰ ਯੂਜ਼ ਕਰਨ, ਸਾਰਿਆਂ ਲਈ ਖੁਸ਼ੀਆਂ ਦਾ ਤਿਉਹਾਰ ਲੈ ਕੇ ਆਵੇ। ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ। ਭਾਅ ਜੀ, ਅੱਜ ਦੀਵਾਲੀ ਦੇ ਸ਼ੁਭ ਤਿਉਹਾਰ 'ਤੇ ਤੁਸੀਂ ਕੀ ਕਹਿਣਾ ਚਾਹੋ? ਦੀਵਾਲੀ ਦੇ ਸ਼ੁਭ ਤਿਉਹਾਰ ਦੇ ਪਹਿਲਾਂ ਸਾਰੇ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ, ਹੈਪੀ ਦੀਵਾਲੀ ਤੁਹਾਨੂੰ ਕਹਿੰਦੇ ਹਾਂ ਜੀ, ਦੀਵਾਲੀ ਦੇ ਸ਼ੁਭ ਅਵਸਰ ਦੇ ਕਹਿੰਦੇ ਹਾਂ ਜੀ, ਸਾਂਝੀ ਸਾਂਝਾ ਤਿਉਹਾਰ ਆ, ਹਰ ਇੱਕ ਦਾ ਪਿਆਰ ਬਣਿਆ ਰਹੇ। ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਤੁਹਾਨੂੰ ਦੀਵਾਲੀ ਕਿੱਦਾਂ ਆਏ, ਮਤਲਬ ਵਧੀਆ ਲੱਗ ਰਹੀ ਹੈ ਜਾਂ ਮਤਲਬ ਕਿੱਦਾਂ ਲੱਗ ਰਹੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਦੀਵਾਲੀ ਦਾ ਤਾਂ ਕਨਫਿਊਜ਼ ਹੈਗਾ, ਦੀਵਾਲੀ ਦਾ ਮਤਲਬ ਡੇਟ ਨਹੀਂ ਕਰਵਾ ਵੀ ਦੀਵਾਲੀ ਅੱਜ ਦੀ ਕਿ ਕੱਲ੍ਹ ਦੀ ਆ, ਮੰਨ ਕੇ ਚਲੋ ਦੋ ਦਿਨਾਂ ਦੀ ਆ, ਦੋ ਤਿੰਨ ਸੇਲ ਜ਼ਿਆਦਾ ਹੋ ਗਈ ਤਾਂ ਮਤਲਬ ਸੇਲ ਦਾ ਕੁਛ ਕਹਿ ਨਹੀਂ ਸਕਦੇ, ਝੋਨੇ ਦੀ ਲਿਫਟ ਨਹੀਂ ਹੋਈ, ਜ਼ਿਮੀਂਦਾਰ ਕੋਲ ਪੈਸਾ ਨਹੀਂ ਆ ਰਿਹਾ ਜੀ। ਤੁਹਾਡੇ ਕਹਿਣ ਦਾ ਕਹਿਣਾ ਕੀ ਚਾਹੁੰਦੇ ਕਿ ਲੋਕਾਂ ਕੋਲ ਪੈਸਾ ਹੈ ਨਹੀਂ ਜਾਂ ਹੈਗਾ ਕੱਢ ਨਹੀਂ ਰਿਹਾ, ਕੀ ਕਹਿਣਾ ਚਾਹੁੰਦੇ? ਇਹਦੇ ਬਾਰੇ ਤਾਂ ਲੋਕ ਜੀ ਕੁਛ ਕਹਿ ਨਹੀਂ ਸਕਦੇ ਹੈਗੇ। ਤੁਹਾਡੀ ਸੇਲ ਇਸ ਸਾਲ ਕਿਸ ਤਰ੍ਹਾਂ ਹੈਗੀ ਆ? ਪਿਛਲੇ ਸਾਲ ਸੇਲ ਵਧੀਆ ਹੋ ਰਹੀ ਹੈ ਜੀ, ਸੇਲ ਵਧੀਆ ਹੋ ਰਹੀ, ਮਤਲਬ ਕਸਟਮਰ ਜ਼ਿਆਦਾ ਨੇ? ਕਸਟਮਰ ਆ ਰਹੇ ਆ। ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਸਟਮਰ ਸਾਡੇ ਕੋਲ ਦੇਖੋ ਵਧੀਆ ਆ ਰਹੇ ਆ, ਸਾਡੇ ਆਪਣੇ ਕਸਟਮਰ ਆ,
ਸ਼ੁਭ ਦਿਹਾੜੇ ਤੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਪਿਆਰ ਨਾਲ ਰਹੋ, ਨਸ਼ਿਆਂ ਤੋਂ ਦੂਰ ਰਹੋ ਜੀ। ਸਰ, ਅੱਜ ਦਿਵਾਲੀ ਦੇ ਸ਼ੁਭ ਤਿਉਹਾਰ 'ਤੇ ਕੀ ਕਹਿਣਾ ਚਾਹੁੰਗੇ ਆਮ ਆਦਮੀ? ਦਿਵਾਲੀ ਦੇ ਸ਼ੁਭ ਤਿਉਹਾਰ 'ਤੇ ਪਹਿਲਾਂ ਤਾਂ ਮੈਂ ਪੰਜਾਬ ਵਾਸੀਆਂ ਨੂੰ, ਖਾਸ ਕਰ ਮਾਲਕਪੁਰ ਵਾਸੀਆਂ ਨੂੰ ਦਿਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਵੀ ਪਰਮਾਤਮਾ ਇਹ ਦਿਵਾਲੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ। ਅਤੇ ਇੱਕ ਅਪੀਲ ਕਰਦਾ ਵੀ ਜਿਹੜੇ ਘੱਟ ਤੋਂ ਘੱਟ ਪਟਾਕੇ ਚਲਾਓ, ਪਹਿਲਾਂ ਤਾਂ ਕਿਤੇ ਨਾ ਚਲਾਓ, ਫਿਰ ਵੀ ਜੇ ਕਿਸੇ ਕੋਲ ਨਹੀਂ ਰਿਹਾ ਹੁੰਦਾ ਨਾ, ਬਹੁਤ ਘੱਟ ਤੋਂ ਘੱਟ ਚਲਾਓ ਅਤੇ ਇੱਕ ਗ੍ਰੀਨ ਜਿਹੜੀ ਦਿਵਾਲੀ ਆ ਉਹ ਮਨਾਈਏ ਆਪਾਂ, ਤਾਂ ਜੋ ਜਿਹੜਾ ਆਪਣੀ ਜਿਹੜੀ ਆ ਸੁਸਾਇਟੀ ਆ ਇਹ ਜਿਹੜੇ ਇਹਦੇ ਬੁਰੇ ਪ੍ਰਭਾਵ ਆ ਧੂੰਏ ਦੇ ਇਹ ਤੋਂ ਬਚ ਸਕਣ, ਆਪਣਾ ਵਾਤਾਵਰਨ ਜਿਹੜਾ ਵਾ ਇਹ ਵਧੀਆ ਰਹਿ ਸਕੇ, ਕਿਉਂਕਿ ਪਟਾਕਿਆਂ ਦੇ ਨਾਲ ਹੀ ਜਿਹੜੇ ਚਮੜੀ ਰੋਗ ਹੁੰਦੇ ਆ ਪਬਲਿਕ ਨੂੰ ਉਹ ਜਿਹੜੇ ਘੱਟ ਸਕਣ। ਸਰ, ਅੱਜ ਦੇ ਦਿਨ 'ਚ ਜਿਹੜਾ ਟ੍ਰੈਫਿਕ ਹੈਗਾ ਚੌਂਕ ਵਜੇ ਲੱਗਦਾ, ਉਹਦੇ ਬਾਰੇ 'ਚ ਕੋਈ ਖਾਸ ਇੰਤਜ਼ਾਮ ਕੀਤਾ ਜੀ? ਖਾਸ ਇੰਤਜ਼ਾਮ ਕੀਤਾ ਵਾ ਇਹਦਾ, ਬਟ ਹੁਣ ਇਹਨਾਂ ਦਿਨਾਂ ਦੇ ਵਿੱਚ ਪਬਲਿਕ ਦਾ ਰਸ਼ ਬਹੁਤ ਜ਼ਿਆਦਾ ਰਹਿੰਦਾ ਵਾ, ਅਤੇ ਦੁਕਾਨਾਂ ਤੋਂ ਬਾਹਰ ਅਸੀਂ ਤਾਂ ਅਪੀਲ ਕਰਦੇ ਵੀ ਨਾ ਲਾਓ, ਫਿਰ ਵੀ ਥੋੜ੍ਹੀਆਂ ਦੁਕਾਨਾਂ ਲੱਗੀਆਂ, ਹੁਣ ਦਿਵਾਲੀ ਦੇ ਤਿਉਹਾਰ 'ਤੇ ਥੋੜ੍ਹਾ ਦਰ ਗੁਜ਼ਰ ਕਰਨਾ ਪੈਂਦਾ। ਓਕੇ, ਅਤੇ ਠੀਕ ਆ, ਟ੍ਰੈਫਿਕ ਸਮੂਥ ਚੱਲ ਰਹੀ ਆ। ਓਕੇ ਸਰ, ਹਾਂਜੀ।